ले फिर साफ साफ सुन ला, छेती ही घर दे विच ना रौनकां लगन वालियां, वो नौ सस खड़ाउणगियां गोदी दे विच, ते तू रह जाना उहनां दी कामगिरी जोगी। सच्ची दीदी? हां, 1 रुपये दा झूठ नहीं मारन रही मैं। विमल, मैं की सुन रही हां, सच है? हाय, तू बड़ी बड़ी खुशी दिती है, तू सोच नहीं सकदी मैं किन्नी खुश हां। संदीप इतने बह के चाह पीन लग गई आ, जे कि मम्मी आ गई तो बहुत वाडा पंगा पै जाना वा। हाय रब्बा, मैं तो अद विचाले फस गई हूँ, इन मैं इन्ना भी नहीं कहन जोगी भी संदीप उठ के चल जा, जे मम्मी आ गई उन्हें मेरी एक नहीं सुननी, गाला फिर इनू बेचारे नू पै जानी आ। हैनी कित्थे चली, एडी तैयार होण डई? मम्मी दवाई लैन चली हूँ। किधर ना चली है? ले जाना किधर नाला, बंदा मेरा बाहर आ, मुंडा घर नहीं है, कली चली है। ते संदीप ले जा नाल, कली को जाना? आहो संदीप नु ले जा मम्मी, गोल गोले तो दे लागो गोए दी बो आंदी आ, मैं नहीं उन्नू करना, मैं कली ठीक हां। चल ठीक है, मर्जियां करनी हुंदी तुसीं अपनियां। की है मम्मी, जदों किते जाना हुंदा हैदा कह के मूड खराब कर देंदे जे। हेलो, हाँ मैं तुर पी हाँ घरों, तो नाले मेरी गल सुन ला, पैसे इन्ने लैने आ, काम हो जूगा ना, तैनू भरोसा वा ना गाड़ी वेदे, तो पूरा काम होना चाहिए ही, पैसे की ना चिंता करी, तू पक्के हाथ पाई। चल ठीक है। ना तो लिया पुत। हाँ जी मम्मी। ना लिया तो हूँ अंज कड़ी घड़ी बह के पाठ कर ली। ठीक है मम्मी। तो फिर उधर हो ही। ठीक है। प्रीत हो गया काम? हाँ मम्मी हो गया, बस भांडे रह गए। तो संदीप? संदीप तो गई उधर मजा आ। चल चंगा, तो हूँ जो काम रहा करने वाला ना, तो सारा करके तो घड़ी अरमान करो, तो नाले दविंदर जो कोई चीज़ मंगेगी ना तो उन्होंने बना दी। कोई नहीं बना दूंगी। हाँ तो अं फिर हो आइए है। तुम चले हो? हाँ चले। चलो जाओ। कमला चल चल छेती कर। चलो मम्मी चलो, मैं तैयार हाँ। चलो श्री वाहेगुरु जी का खालसा, वाहेगुरु जी की फतेह। खड़ाका कहदा होन दिया, वेखांगे ते रसोई च बिल्ली तो नहीं वड़ गई। ले ये ते वड्डी बिल्ली आ, इन्नू नहीं चैन आउंदा। दविंदर की कर रही है? कुछ नहीं, मेरा खाण नूं खोजी करन डिया सी ते तुसीं सुते पए, मैं की ठलणा, मैं बना लैनी आ। गल ते तेरी ठीक आ, पर जे मम्मी ने वेख लिया ना तो उन्हें मेरी क्लास ला देनी आ, उन्हां ने ते बोलन लग्या भी नहीं वेखना। तू जा अंदर, मैं लियानी कुछ बना के। हाय किन्नी सोहनी नींद आई, सौन भी नहीं दिंदे घड़ी,
ਭੁੱਖੜਾ ਹੀ ਚੜਿਆ ਰਹਿੰਦਾ ਇਹਨੂੰ ਹਰ ਵੇਲੇ। ਸੌਣ ਤੋਂ ਪਹਿਲਾਂ ਚੰਗਾ ਭਲਾ ਪੁੱਛਿਆ ਵੀ ਸੀ ਵੀ ਕੁਛ ਖਾਣਾ? ਨਹੀਂ, ਅੱਧੇ ਘੰਟੇ ਬਾਅਦ ਇਹਨੂੰ ਭੁੱਖ ਲੱਗ ਗਈ ਆ। ਇਹ ਸਾਰੇ ਸਿਆਪੇ ਮੇਰੇ ਵਾਸਤੇ ਹੀ ਆ, ਸਾਰਿਆਂ ਦੇ ਨਖਰੇ ਝੱਲਣ ਨੂੰ ਮੈਂ ਹੀ ਰਹਿ ਗਈ ਇਹਨਾਂ ਦੇ। ਜੇ ਕੁਛ ਬਣਾਉਣ ਡੈ ਪਈ ਤਾਂ ਕਿੰਨਾ ਟਾਈਮ ਲੱਗ ਜਾਣਾ। ਇੱਦਾਂ ਕਰਦੀ ਦੁੱਧ ਹੀ ਗਲਾਸ ਗਰਮ ਕਰ ਦਿੰਦੀ ਹਾਂ, ਪੀ ਲੂੰਗੀ, ਨਾਲੇ ਇਹਨੂੰ ਦੱਸਿਆ ਵੀ ਹੈ। ਸੰਦੀਪ, ਮੰਮੀ ਘਰ ਨਹੀਂ ਹੈਗੇ ਅਤੇ ਕਵਲ ਵੀ ਬਾਹਰ ਆ, ਅਤੇ ਸਬੱਬ ਨਾਲ ਦਵਿੰਦਰ ਨੇ ਵੀ ਕੁਛ ਖਾਣ ਨੂੰ ਮੰਗ ਲਿਆ। ਸੰਦੀਪ ਨੇ ਆਣ ਕੇ ਦਵਿੰਦਰ ਨੂੰ ਪੁੱਛਣਾ ਹੀ ਪੁੱਛਣਾ ਕਿ ਤੂੰ ਹਜੇ ਤੱਕ ਲੰਮੇ ਕਿਉਂ ਨਹੀਂ ਪਈ, ਅਤੇ ਦਵਿੰਦਰ ਨੇ ਦੱਸ ਦੇਣਾ ਕਿ ਦੀਦੀ ਮੇਰੇ ਵਾਸਤੇ ਕੁਛ ਬਣਾਉਣ ਡੇ ਆ। ਜੇ ਮੈਂ ਦੁੱਧ ਦਾ ਗਲਾਸ ਇੱਥੇ ਤਿਆਰ ਕਰਕੇ ਰੱਖ ਦਿੱਤਾ ਦਵਿੰਦਰ ਨੂੰ ਨਾ ਦੇਵਾਂ ਤਾਂ ਲਾਜ਼ਮੀ ਆ ਕਿ ਸੰਦੀਪ ਨੇ ਦਵਿੰਦਰ ਨੂੰ ਦੁੱਧ ਫੜਾ ਦੇਣਾ, ਅਤੇ ਫਿਰ ਜਿਹੜਾ ਦੇਵੇ ਉਹਦਾ ਹੀ ਨਾਂ ਲੱਗੂ। ਜਿਹੜੀ ਦਵਾਈ ਮੈਂ ਇੰਨੇ ਚਿਰ ਦੀ ਸਾਂਭ ਸਾਂਭ ਰੱਖਣ ਡਈ ਸੀ ਨਾ, ਅੱਜ ਉਹ ਵਰਤੀ ਜਾਣੀ ਆ। ਅੱਜ ਲੱਗਦਾ ਇੱਕ ਤੀਰ ਨਾਲ ਦੋ ਸ਼ਿਕਾਰ ਮੈਂ ਕਰ ਹੀ ਲੈਣੇ ਆ। ਸੰਦੀਪ ਤੂੰ ਰਹਿਣ ਦੇ, ਜੇ ਤੂੰ ਕੁਛ ਮੈਨੂੰ ਖਾਣ ਨੂੰ ਫੜਾਇਆ ਨਾ ਦੀਦੀ ਨੇ ਮੰਮੀ ਨੂੰ ਦੱਸ ਦੇਣਾ, ਉਹ ਫਿਰ ਤੇਰੇ ਦੁਆਲੇ ਹੋਊਗੀ। ਐਵੇਂ ਇੰਨੀਆਂ ਨਿੱਕੀ ਨਿੱਕੀਆਂ ਗੱਲਾਂ ਨਾ ਸੋਚਿਆ ਕਰ, ਤੂੰ ਜ਼ਿਆਦਾ ਹੀ ਸੋਚਦੀ ਆ। ਜੇ ਦੀਦੀ ਪੁੱਛਣਗੇ ਨਾ ਤਾਂ ਤੂੰ ਕਹਿ ਦੀ ਕਿ ਮੈਂ ਆਪੇ ਰਸੋਈ 'ਚ ਗਈ ਹਾਂ, ਅਤੇ ਜੇ ਮੰਮੀ ਪੁੱਛਣਗੇ ਤਾਂ ਤੂੰ ਕਹੀਂ ਦੀਦੀ ਨੇ ਲਿਆ ਕੇ ਦਿੱਤਾ ਖਾਣ ਪੀਣ ਲਈ ਕੁਛ, ਠੀਕ ਆ? ਨਾ ਨਾ ਸੰਦੀਪ, ਰਹਿਣ ਦੇ, ਮੈਨੂੰ ਡਰ ਲੱਗਦਾ ਵਾ। ਡਰ ਕਿਹੜੀ ਗੱਲ ਦਾ ਵਾ, ਮੰਮੀ ਨੂੰ ਸੁਪਨਾ ਤਾਂ ਨਹੀਂ ਆ ਜਾਣਾ? ਰੁੱਕ, ਉਹਨੂੰ ਉਹੀ ਭਾਵੇਂ ਚੇਤਾ ਭੁੱਲ ਗਿਆ ਹੋਵੇ, ਮੈਂ ਲੈ ਕੇ ਆਉਂਦੀ ਹਾਂ ਕੁਛ। ਲੈ ਆਹ, ਮੈਨੂੰ ਲੱਗਦਾ ਦੀਦੀ ਨੇ ਦੁੱਧ ਦਵਿੰਦਰ ਵਾਸਤੇ ਪਾਇਆ ਹੋਣਾ ਵਾ। ਆਹੋ, ਉੱਦਾਂ ਬੜੀਆਂ ਗੱਲਾਂ ਕਰਦੀ ਆ, ਦੁੱਧ ਪਾ ਕੇ ਤਾਂ ਇੱਥੇ ਰੱਖ ਗਈ। ਦੱਸ ਕਿੰਨਾ ਕੁ ਟਾਈਮ ਲੱਗਦਾ ਸੀ ਦੁੱਧ ਫੜਾ ਕੇ ਆਉਣ 'ਚ? ਤੂੰ ਬਾਅਦ 'ਚੋਂ ਜਿੱਥੇ ਜਾਣਾ ਚੱਲ ਜੀ। ਚੱਲ ਮੈਂ ਫੜਾ ਦਿੰਦੀ ਹਾਂ।
ਲੈ ਦਵਿੰਦਰ ਦੁੱਧ ਪੀ ਲਾ। ਸੰਦੀਪ, ਦੀਦੀ ਨੇ ਖਾਣ ਨੂੰ ਨਹੀਂ ਕੁਛ ਬਣਾਇਆ ਮੇਰੇ ਵਾਸਤੇ, ਉਹਦੇ ਕਹਿੰਦੀ ਸੀ ਮੈਂ ਤੇਰੇ ਵਾਸਤੇ ਕੁਛ ਖਾਣ ਨੂੰ ਬਣਾਉਂਦੀ ਹਾਂ। ਨਾ ਦਵਿੰਦਰ, ਉੱਥੇ ਤਾਂ ਕੁਛ ਵੀ ਨਹੀਂ ਬਣਾਇਆ ਉਹਨੇ, ਮੈਂ ਆਹ ਦੁੱਧ ਤੇਰੇ ਲਈ ਲੈ ਆਈ ਹਾਂ, ਜੇ ਤੂੰ ਕਵੇਂ ਤਾਂ ਮੈਂ ਬਣਾ ਦਾਂ। ਨਾ ਨਾ ਸੰਦੀਪ, ਦੁੱਧ ਹੀ ਮੈਂ ਪੀ ਲੈਂਦੀ ਹਾਂ, ਤੂੰ ਜਾ ਕੇ ਨਹਾ ਲਾ। ਕਿੱਡੀ ਚਲਾਕ ਆ ਦੀਦੀ, ਨਾ ਆਪ ਕੁਛ ਖਾਣ ਨੂੰ ਬਣਾ ਕੇ ਦਿੱਤਾ, ਜੇ ਮੈਂ ਬਣਾਉਣ ਲੱਗੀ ਮੈਨੂੰ ਮਨ੍ਹਾ ਕਰਤਾ। ਰਹਿੰਦਾ ਖੁੰਦਾ ਸੰਦੀਪ ਮੈਨੂੰ ਦੁੱਧ ਫੜਾ ਗਈ ਆ, ਨਾ ਮੈਂ ਉਹਨੂੰ ਮਨ੍ਹਾ ਕਰਨ ਜੋਗੀ। ਜੇ ਮੈਂ ਉਹਨੂੰ ਕਹਿੰਦੀ ਤਾਂ ਉਹਨੇ ਝੱਟ ਖਾਣ ਨੂੰ ਬਣਾ ਦੇਣਾ ਸੀ, ਪਰ ਮੇਰਾ ਜੀ ਨਹੀਂ ਕੀਤਾ, ਥੱਕੀ ਹਾਰੀ ਆਈ ਵਿਚਾਰੀ। ਪਰ ਦੁੱਧ ਪੀਣ ਨੂੰ ਤਾਂ ਮੇਰਾ ਜੀ ਨਹੀਂ ਕਰਨ ਡਿਆ, ਪਰ ਮੈਂ ਨਹੀਂ ਪੀਣਾ। ਹਾਂਜੀ ਆ ਗਏ। ਆ ਗਏ, ਪਾਣੀ ਲਿਆਵਾਂ? ਨਾ ਨਾ, ਪਾਣੀ ਨਹੀਂ ਪੀਣਾ। ਓ ਸੰਦੀਪ ਕਿੱਥੇ ਆ? ਮੈਨੂੰ ਲੱਗਦਾ ਨਹਾਉਣ ਗਏ ਆ। ਅੱਛਾ, ਭਾਬੀ ਵੀ ਨਹੀਂ ਦਿਖਣ ਡਈ? ਪਤਾ ਨਹੀਂ, ਉਹ ਕਿੱਥੇ ਬਾਹਰ ਹੀ ਹੋਣੇ ਉਹਦੀ, ਪਤਾ ਨਹੀਂ। ਤੇ ਆ ਦੁੱਧ ਨਹੀਂ ਪੀਤਾ? ਮੇਰਾ ਜੀ ਨਹੀਂ ਕਰਨ ਡਿਆ। ਜੀ ਨਹੀਂ ਕਰਨ ਡਿਆ, ਮੁੜ ਕੇ ਇੱਥੇ ਪਿਆ ਰਹਿਣਾ ਵਾ, ਇਹਦੇ 'ਚ ਮੱਖੀਆਂ ਪੈ ਜਾਣੀਆਂ ਨੇ, ਮੁੜ ਕੇ ਇਹਨੂੰ ਡੋਲ ਦੇਣਾ ਵਾ। ਚੰਗਾ ਇੱਦਾਂ ਦਾ ਲੱਗਦਾ ਵਾ? ਦੁੱਧ ਦੀ ਬਕਦਰੀ ਕਰਨੀ ਚੰਗੀ ਗੱਲ ਵਾ, ਫੜੋ ਪੀਓ। ਨਾ ਨਾ, ਮੈਂ ਨਹੀਂ ਪੀਣਾ। ਪੀ ਲਓ ਗਾ, ਚੰਗਾ ਵਾ। ਨਾ ਨਾ, ਤੁਸੀਂ ਪੀ ਲਓ। ਮੈਂ ਪੀ ਲਓ, ਜਦੋਂ ਬਣਾਇਆ ਤੁਹਾਡੇ ਵਾਸਤੇ ਤਾਂ ਤੁਹਾਨੂੰ ਪੀਣਾ ਚਾਹੀਦਾ। ਮੇਰਾ ਜੀ ਨਹੀਂ ਕਰਨ ਡਿਆ। ਆਹ ਚੰਗਾ ਕੰਮ ਆ, ਮੇਰਾ ਇਸ ਚੀਜ਼ ਨੂੰ ਵੀ ਜੀ ਨਹੀਂ ਕਰਨ ਡਿਆ, ਮੇਰਾ ਇਸ ਚੀਜ਼ ਨੂੰ ਵੀ ਜੀ ਨਹੀਂ ਕਰਨ ਡਿਆ। ਮੰਮੀ ਨੂੰ ਕਹਾਂ, ਉਹਨਾਂ ਨੂੰ ਵੇਖ ਲਓ, ਪਿਆਲ ਦੇਣਾ ਫਿਰ। ਨਹੀਂ ਨਹੀਂ, ਪੀ ਲਓ, ਤੁਸੀਂ ਪੀ ਲਓ। ਪੀ ਮੈਂ ਲਿਆ ਵਾ, ਜੇ ਮੰਮੀ ਨੇ ਆਣ ਕੇ ਪੁੱਛਣਾ ਤੇ ਆਖ ਦੇਣਾ ਮੈਂ ਪੀ ਲਿਆ। ਕਹਿ ਦੂੰ ਕੋਈ ਨਾ। ਆਹੋ, ਕੋਈ ਨਹੀਂ, ਮੈਂ ਵੀ ਮੰਮੀ ਨੂੰ ਦੱਸ ਦੇਣਾ, ਮੰਮੀ ਆਹ ਕੰਮ ਕਰਦੀ ਆ। ਮੈਂ ਕੱਪੜੇ ਬਦਲਣਾ ਹੈ। ਚਲੋ ਜੀ, ਆਪਣਾ ਕੰਮ ਤਾਂ ਗਿਆ, ਹੋ ਹੁਣ ਤਾਂ ਬਸ ਇਸੇ ਚੀਜ਼ ਦੀ ਵੇਟ ਆ ਵੀ ਕਦੋਂ ਦਵਿੰਦਰ ਅੰਦਰੋਂ ਤੜਫਦੀ ਨਿਕਲੂਗੀ। ਪਰ ਚਲੋ, ਪ੍ਰੀਤ ਕੋਲ ਇੰਨੀ ਕੁ ਤਾਂ ਵੇਟ ਕਰਨੀ ਪੈਣੀ ਆ, ਸਬਰ ਕਰ ਲਾ ਦੋ ਘੜੀਆਂ, ਆਪੇ ਹਲਚਲ ਹੋ ਜਾਣੀ ਆ। ਕੀ ਹੋਇਆ? ਖੁਸ਼ ਹੋਈ ਯਾਰ, ਛਾਤੀ ਦੇ ਉੱਤੇ ਸਾੜ ਜਿਹਾ ਡਿਆ, ਪੈਣ ਤੁਰ ਜਿਹਾ, ਐਵੇਂ ਲੱਗਣ ਡਿਆ ਜਿੱਦਾਂ ਬੜਾ ਥੱਕਿਆ ਜਿਹਾ ਹੋਣਾ ਮੈਂ। ਦੁੱਧ ਹੀ ਪੀਤਾ ਤੁਸੀਂ ਤੇ? ਆਹੋ, ਤੂੰ ਦੁੱਧ ਹੀ ਪੀਤਾ ਵਾ, ਉਹ ਚੀਜ਼ ਕੋਈ ਗੱਲ ਨਹੀਂ, ਬਾਹਰੋਂ ਵੀ ਕੁਛ ਨਹੀਂ ਖਾਧਾ। ਚੱਲ ਹੋ ਗਿਆ ਹੋਣਾ ਕਿਤੇ ਮਾੜਾ ਮੋਟਾ। ਜ਼ਿਆਦਾ ਹੀ ਹੋਣ ਡਿਆ ਵਾ? ਨਹੀਂ ਨਹੀਂ, ਇੰਨਾ ਵੀ ਨਹੀਂ ਜ਼ਿਆਦਾ। ਕੀ ਹੋਇਆ ਵਾ? ਸਾੜ ਜਿਹਾ ਪਈ ਜਾਣ ਡਿਆ। ਐਵੇਂ ਲੱਗਣ ਡਿਆ ਜਿੱਦਾਂ ਉਲਟੀ ਆ ਜਾਣੀ ਹੁੰਦੀ ਮੈਨੂੰ। ਪਾਣੀ ਲਿਆਵਾਂ? ਨਹੀਂ ਨਹੀਂ। ਮੰਮੀ ਮੰਮੀ ਮੰਮੀ, ਉੱਠਿਓ ਮੰਮੀ ਮੰਮੀ ਮੰਮੀ, ਕਵਲ ਨੂੰ ਪਤਾ ਨਹੀਂ ਕੀ ਹੋ ਗਿਆ, ਉੱਠਿਓ। ਕੀ ਹੋਇਆ ਮੇਰੇ ਪੁੱਤ ਨੂੰ? ਕੀ ਹੋਇਆ ਮੇਰੇ ਪੁੱਤ? ਕੀ ਹੋਇਆ? ਚੰਗੇ ਭਲੇ ਆਏ ਹੋਏ ਅਜੇ। ਪੁੱਤ ਠੀਕ ਹੈ ਤੂੰ? ਕੀ ਗੱਲ ਹੋਈ ਹੈ ਤੈਨੂੰ? ਕਵਲ ਕਵਲ, ਕੀ ਹੋਇਆ ਤੈਨੂੰ? ਕੀ ਹੋਇਆ ਵਾ ਦਵਿੰਦਰ? ਕਵਲ ਤੈਨੂੰ ਕਵਲ, ਕੀ ਗੱਲ ਹੋਈ ਆ? ਕੀ ਗੱਲ ਹੋਈ? ਦੇਖੋ ਬੈਠਾ ਦਵਿੰਦਰ, ਕੀ ਗੱਲ ਹੋਈ ਹੈ? ਮੰਮੀ ਦੁੱਧ ਹੀ ਪੀਤਾ ਬਸ, 10 ਮਿੰਟ ਲੰਮੇ ਪਏ, ਮੁੜ ਕੇ ਇੱਦਾਂ ਕਰਨ ਲੱਗ ਗਏ ਆ।
ਕਵਲ ਤੂੰ ਠੀਕ ਵੀ ਆ ਗਿਆ? ਹਾਂ ਠੀਕ ਆ ਸੰਦੀਪ। ਕਵਲ ਠੀਕ ਵੀ ਆ? ਮੰਮੀ ਮੈਂ ਠੀਕ ਹਾਂ, ਕੋਈ ਗੱਲ ਨਹੀਂ। ਚਲ ਉੱਠ ਫਿਰ, ਅੰਦਰ ਮੰਜੇ 'ਤੇ ਪਾਈਏ। ਸੰਦੀਪ ਮੁੰਡੇ ਨੂੰ ਹੋਸ਼ ਨਹੀਂ ਆਉਣ ਡਈ, ਕਿ ਡਾਕਟਰ ਨੂੰ ਬੁਲਾ ਲਓ ਜਾਂ ਫੋਨ ਲਾ ਗਿਆ, ਫੋਨ ਕਰੋ। ਕਵਲ ਠੀਕ ਹੈ ਮੇਰਾ ਪੁੱਤ? ਉੱਠ ਹੋਸ਼ ਕਰ। ਠੀਕ ਹੈ ਠੀਕ ਹੈ ਠੀਕ ਹੈ ਡਾਕਟਰ ਸਾਹਿਬ, ਅਸੀਂ ਹੁਣੇ ਲੈ ਕੇ ਆਉਂਦੇ ਹਾਂ। ਨਹੀਂ ਲੱਗਾ ਫੋਨ ਕਹਿਣੋ। ਮੰਮੀ ਡਾਕਟਰ ਕਹਿਣ ਡਿਆ ਕਿ ਹਾਲਤ ਜ਼ਿਆਦਾ ਖਰਾਬ ਆ, ਇੱਥੇ ਲੈ ਕੇ ਆਓ ਪੇਸ਼ੈਂਟ ਨੂੰ। ਚਲੋ ਫਿਰ, ਕਿ ਗੱਡੀ ਵਾਲੇ ਨੂੰ ਪਤਾ ਕਰੋ ਕਿ ਫੋਨ ਲਾ। ਹੈਲੋ ਭਾਜੀ, ਛੇਤੀ ਗੱਡੀ ਭੇਜ ਦਿਓ, ਪੇਸ਼ੈਂਟ ਆ, ਹਾਲਤ ਬੜੀ ਖਰਾਬ ਆ, ਛੇਤੀ ਭੇਜ ਦਿਓ। ਹਾਂਜੀ ਹਾਂਜੀ ਆਏਗਾ। ਹਾਂਜੀ ਪ੍ਰੀਤ, ਚੱਲੇਂਗੀ ਨਾਲ ਤੂੰ? ਮੰਮੀ ਮੇਰੇ ਕੋਲ ਨਹੀਂ ਆਖਿਆ ਜਾਣ ਡਿਆ, ਮੈਂ ਦਵਿੰਦਰ ਦਾ ਖਿਆਲ ਰੱਖੂੰਗੀ, ਤੁਸੀਂ ਸੁਨੀਪ ਨੂੰ ਲੈ ਜਾਓ ਨਾਲ। ਮੈਂ ਨਾਲ ਜਾਂਦੀ ਹਾਂ। ਹਾਂ ਚੱਲ ਸੁਨੀਪ ਨੂੰ ਲੈ ਜਾਓ, ਮੈਨੂੰ ਫੋਨ ਕਰਕੇ ਦੱਸ ਦੇ ਦਿਓ। ਮੰਮੀ ਲੈਨੀ ਆ, ਧਿਆਨ ਰੱਖੋ, ਮੈਂ ਲਿਆਉਣੀ ਪੈਸੇ। ਕਵਲ ਕਵਲ ਅੱਖਰ ਖੋਲੋ, ਕਵਲ ਹਾਏ ਦੀਦੀ, ਕਵਲ ਨੂੰ ਕੀ ਹੋ ਗਿਆ, ਐਡੀ ਛੇਤੀ ਠੀਕ ਵੀ ਹੋ ਜਾਣਗੇ? ਨਹੀਂ ਠੀਕ ਹੋ ਜਾਣਾ ਉਹਨੇ, ਤੂੰ ਨਾ ਐਵੇਂ ਟੈਨਸ਼ਨ ਲਈ ਜਾ, ਤੂੰ ਨਾ ਕਿਤੇ ਬਿਮਾਰ ਹੋ ਜੀ, ਚਿੰਤਾ ਨਾ, ਆ ਜਾ ਅੰਦਰ, ਪਰਮਾਤਮਾ ਸਭ ਕੁਝ ਠੀਕ ਕਰੂਗਾ। ਹਾਏ ਦੀਦੀ, ਚੰਗੇ ਭਲੇ ਹੱਸਦੇ ਆਏ ਬਾਹਰੋਂ, ਆਣ ਕੇ ਕਹਿੰਦੇ ਦੁੱਧ ਕਿਉਂ ਨਹੀਂ ਪੀਤਾ, ਅਤੇ ਮੈਂ ਆਖਿਆ ਮੇਰਾ ਜੀ ਨਹੀਂ ਕਰਦਾ, ਕਹਿੰਦੇ ਮੈਂ ਪੀ ਲਾਂ, ਮੇਰੀ ਸੜ ਜੇ ਜਵਾਨ, ਮੈਂ ਕਹਿਤਾ ਪੀ ਲਓ, ਪਤਾ ਨਹੀਂ ਉਹ ਦੁੱਧ 'ਚ ਕੀ ਸੀ ਜਿਹੜਾ ਇਹਨਾਂ ਨੂੰ ਕੁਛ ਹੋ ਗਿਆ ਵਾ। ਨਹੀਂ ਆ ਦੁੱਧ ਦਾ ਕੀ ਚੱਕਰ ਆ, ਮੈਨੂੰ ਪੂਰੀ ਗੱਲ ਦੱਸ। ਲਓ ਪੂਰੀ ਗੱਲ ਸੁਣ ਲਓ ਫਿਰ, ਮੈਂ ਤੁਹਾਡੇ ਕੋਲ ਕੁਝ ਖਾਣ ਨੂੰ ਮੰਗਿਆ ਵੀ ਮੈਨੂੰ ਬਣਾ ਕੇ ਲਿਆ ਦਿਓ, ਤਾਂ ਤੁਸੀਂ ਖਰੇ ਵਾਸ਼ਰੂਮ ਚੱਲ ਗਏ, ਉਹਦੇ ਨੂੰ ਸੰਦੀਪ ਆ ਗਈ, ਸੰਦੀਪ ਕਹਿੰਦੀ ਅੱਜ ਸੁੱਤੀ ਕਿਉਂ ਨਹੀਂ ਬੈਠੀ ਕਿਉਂ ਆ, ਮੈਂ ਕਿਹਾ ਮੈਂ ਦੀਦੀ ਨੂੰ ਆਖਿਆ ਕੁਛ ਬਣਾਉਣ ਨੂੰ, ਉਹ ਕਹਿੰਦੀ ਦੀਦੀ ਤੇ ਰਸੋਈ 'ਚ ਹੈ ਨਹੀਂ ਆ, ਉਹ ਮੇਰੇ ਵਾਸਤੇ ਦੁੱਧ ਲੈ ਆਏ, ਮੈਂ ਦੁੱਧ ਪੀਤਾ ਨਹੀਂ, ਉਹ ਦੁੱਧ ਕਵਲ ਨੇ ਪੀ ਲਿਆ। ਓਹੋ ਬਚ ਗਈ, ਇਹਦੇ ਦਿਲ 'ਚ ਵਾ ਉਹ ਦੁੱਧ ਮੈਂ ਨਹੀਂ ਸੰਦੀਪ ਨੇ ਤਿਆਰ ਕੀਤਾ, ਹੁਣ ਇਸੇ ਗੱਲ ਨੂੰ ਮੈਂ ਚੁੱਕਣਾ। ਹਾ ਹਏ, ਉਹ ਦੁੱਧ ਪੀ ਕੇ ਕਵਲ ਬਿਮਾਰ ਹੋਇਆ ਵਾ ਜਿਹੜਾ ਸੰਦੀਪ ਨੇ ਸਪੈਸ਼ਲ ਤੇਰੇ ਵਾਸਤੇ ਤਿਆਰ ਕੀਤਾ ਸੀ, ਉਹਨੇ ਪੱਕਾ ਦੁੱਧ ਦੇ ਵਿੱਚ ਕੁਛ ਨਾ ਕੁਛ ਪਾਇਆ ਹੋਣਾ। ਦਵਿੰਦਰ ਸੋਚ, ਜੇ ਉਹ ਦੁੱਧ ਕਿਤੇ ਤੂੰ ਪੀ ਲੈਂਦੀ ਤੇ ਫਿਰ ਕਵਲ ਤੇ ਬਿਮਾਰ ਹੋਇਆ ਠੀਕ ਹੋ ਜਾਊਗਾ, ਪਰ ਤੇਰੀ ਕੋਖ ਤੇ ਸੁੰਨੀ ਹੋ ਜਾਣੀ ਸੀ। ਮੈਂ ਤੈਨੂੰ ਬੜਾ ਸਮਝਾਉਂਦੀ ਹੁੰਦੀ ਸੀ ਵੀ ਇਹਦੇ ਤੋਂ ਦੂਰ ਰਿਹਾ ਕਰ, ਪੈਣਾ ਹੋ ਗਿਆ ਤੁਸੀਂ ਪੇਕਿਆਂ ਦੇ ਘਰ, ਜਦੋਂ ਸਹੁਰੇ ਆਣ ਕੇ ਸੌਂਕਣਾ ਬਣ ਗਈਆਂ ਨਾ ਤੇ ਉਦੋਂ ਭਲੇ ਸਾੜਾ ਕਿਹਨੂੰ ਨਹੀਂ ਹੁੰਦਾ। ਤੈਨੂੰ ਕੀ ਲੱਗਦਾ ਵਾ ਵੀ ਤੂੰ ਕਵਲ ਨਾਲ ਹੱਸਣ ਖੇਡਣ ਡਈ ਆ, ਉਹਦੇ ਬੱਚੇ ਦੀ ਮਾਂ ਬਣ ਡਈ ਆ, ਤੇ ਸੰਦੀਪ ਇਹ ਗੱਲੋਂ ਬਹੁਤ ਖੁਸ਼ ਵਾ? ਠੰਡੇ ਦਿਮਾਗ ਨਾਲ ਸੋਚੀ ਦਵਿੰਦਰ, ਕੋਈ ਵੀ ਜਨਾਨੀ ਇਹ ਚੀਜ਼ ਕਦੇ ਬਰਦਾਸ਼ਤ ਨਹੀਂ ਕਰੂਗੀ। ਨਾ ਨਾ ਦੀਦੀ, ਸੰਦੀਪ ਨਹੀਂ ਇੱਦਾਂ ਕਰ ਸਕਦੀ, ਉਹ ਤੇ ਮੈਨੂੰ ਇੰਨੇ ਚਾਵਾਂ ਨਾਲ ਲੈ ਕੇ ਆਈ ਆ। ਕਰ ਨਹੀਂ ਸਕਦੀ, ਨਹੀਂ ਉਹਨੇ ਕੀਤਾ, ਦੁੱਧ ਉਹ ਲੈ ਕੇ ਆਈ ਨਾ ਤੇਰੇ ਵਾਸਤੇ। ਹਾਂਜੀ ਉਹਨੇ ਹੀ ਫੜਾਇਆ ਨਾ ਤੈਨੂੰ। ਹਾਂਜੀ ਤੇ ਤੇਰੇ ਹੱਥੋਂ ਹੀ ਪੀਤਾ ਨਾ ਕਵਲ ਨੇ। ਹਾਂਜੀ ਤੇ ਹੋਰ ਕਿਹੜਾ ਸਬੂਤ ਚਾਹੀਦਾ ਤੈਨੂੰ? ਗੱਲਾਂ ਤੇ ਸਾਰੀਆਂ ਸਹੀ ਆ ਦੀਦੀ ਦੀਆਂ, ਜਿਹੜਾ ਦੁੱਧ ਮੈਨੂੰ ਸੰਦੀਪ ਨੇ ਲਿਆ ਕੇ ਦਿੱਤਾ ਉਹ ਕਵਲ ਪੀ ਕੇ ਬਿਮਾਰ ਹੋਇਆ, ਤੇ ਨਾਲੇ ਮੈਨੂੰ ਇੰਨੀ ਗੱਲ ਕਹਿਤੀ ਜੇ ਮੰਮੀ ਪੁੱਛੂਗੀ ਤੇ ਆਖੀ ਦੁੱਧ ਮੈਨੂੰ ਦੀਦੀ ਨੇ ਦਿੱਤਾ। ਸੰਦੀਪ ਕਿੰਨਾ ਯਕੀਨ ਕੀਤਾ ਸੀ ਮੈਂ ਤੇਰੇ 'ਤੇ, ਤੂੰ ਮੇਰੇ ਨਾਲ ਕੀ ਕੀਤਾ।